ब्रिटेन का आगाज करांगे वड्डी खबर दे नाल गोलीबारी दे नाल एक बार फिर तो अमरीका दहल है। कैलीफोर्निया दे हाफ मून बे दे विच गोलीबारी हुई है। हमलावर ने दो वख-वख थावां ते अन्नेवा फायरिंग की है। गोलीबारी दे विच कुल 7 लोगों की जिथे मौत हुई है ते एक जख्मी भी है। पुलिस ने हमलावर नूं हालांकि गिरफ्तार कर लिया है। 67 साल के चुनली जाओ दे वजो हमलावर की पछाण हुई है। फायरिंग वाली थान ते एक इमारत दे विच ए मुलजम काम करदा है। सुमारे के ज्यादातर लोग भी घटना वाली थान पर ही काम करते हैं। जी हाँ, शनिवार को भी कैलीफोर्निया दे विच मास शूटिंग हुई थी जिस दे विच 11 लोगों की मौत हो गई थी। एक बार फिर तो अन्नेवा फायरिंग का पूरा मामला जो है वो देखने को मिले। एक बड़ी वारदात जो है वो सामने आई है जिस दे विच हुण हमलावर को गिरफ्तार कर लिया गया है। कैलीफोर्निया के हाफ मून बे गोलीबारी, हमलावर ने दो वख-वख थावां ते अन्नेवा फायरिंग की है। इस पूरी फायरिंग दे विच कुल 7 लोगों की जान चली गई है ते एक जख्मी भी है जो कि जेरे इलाज है। पुलिस ने हमलावर को गिरफ्तार कर लिया है। 67 साल के चुनली जाओ गिरफ्तार किया गया है। सो यह तस्वीर भी देख पा रहे हो, माहौल खासा तनावपूर्ण बनता हुआ नजर आया। फायरिंग वाली थान पर ही एक इमारत दे विच ए मुलजम काम करता है। नहीं, जो मारे गए लोग ने ज्यादातर वो लोग भी ऐसे ही घटना वाली थान पर काम करते हैं। सो आखिर कारण की रहने उन्होंने भी जांच जो है वो की जा रही है। क्यों इस शख्स के वालों इस पूरी वारदात को अंजाम दिता गया। सो शनिवार को जो गोलीबारी होती है 10 लोगों की मौत हुई थी। मास फायरिंग जो है इस मौके हुई थी, मास शूटिंग हुई थी। और दूजे बन्ने सोमवार को गोलीबारी के 7 लोगों की मौत हुई है। सो तस्वीर चिंताजनक बनती हुई नजर आई है। सो खास तौर पर जेकर गल की जाए जगह थां कौन कौन मारे गए ने, सो उन्हां दी असीं जानकारी दे रहे हैं। सो यह तस्वीर तुसीं देख पा रहे हो। इसे दस दिए कि सैंडी हूक एलीमेंट्री 14 दिसंबर 2012 की एक घटना जिस 27 लोग जो ने मारे गए सन। स्विट्जरलैंड स्प्रिंग्स 5 नवंबर 2017 भी 25 जणिआं की इस फायरिंग मौत हुई सी। लूबिस शूटिंग की गल की जाए 16 अक्टूबर 1991 हालांकि ये पूरा मामला से जिस 23 जणिआं की मौत हुई सी। सो मास शूटिंग की असी गल कर रहे हैं। एल पैसो वॉलमार्ट 8 अगस्त 2019 23 जने मारे गए। तो उधर सैन जिद्रो मैकडोनल्ड्स 18 जुलाई 1984 21 जणिया मौत के घाट जो है उतारिया गया। सो एक एक करके जगह के नाल नाल पूरी जानकारी जो है वो दे रहे हैं। और एक कोई पहला मसला नहीं है, पहला मामला नहीं है। रॉब एलीमेंट्री 24 मई 2022 हाल ही दे विच पिछले साल की यह गल है 21 जने जो ने मौत के घाट उतार दिए गए सन। इस तो अलावा स्टूमैन डॉल्स हाई की जेकर गल की जाए 14 फरवरी 2018 17 जणिआं नूं मौत दे घाट जो है उतारिया गया सी। सो इस थां ते इस पूरी गोलीबारी नूं मास शूटिंग नूं अंजाम दिता गया। लास वेगास कॉन्सर्ट 1 अक्टूबर की गल कर रहे हैं 2017 60 सब तो ज़्यादा लोगों नूं मौत दे घाट उतारिया गया सी। सो कुल मिला के एक तो बाद एक करके ये वारदातां आखिर क्यों हो रही ने, इन्हां दा ग्राफ जो है वह क्यों बढ़ रहा है। सो यह भी अहम सवाल है। इस नूं लैके हुण प्रेसिडेंट बाइडन जो ने वो चिंता च ने। ज्यादा जानकारी दे साडे नाल जुड़ चुके ने कैलीफोर्निया तो साडे सहयोगी कुमार संजीव, उन्होंने गल करांगे। जी कुमार, गोलीबारी दे नाल मुड़ अमरीका एक बार फिर तो दहल है और इस घटना के बारे तुहाडे कोल की कुछ ताज़ा अपडेट्स ने, जानकारी है जानना चाहांगे। गोलीबारी दी वारदातां अक्सर सुनने नूं इत्थे मिल जांदियां, हालांकि सरकारी तौर पर बहुत कोशिशां कीतियां जांदियां कि ये जिहड़ी है मास शूटिंग है इहनूं किसे ना किसे तरीके रोकी जावे, लेकिन फिर भी कदे ना कदे इहो जी दिल दहलाण वालियां वारदातां सामने आ जांदियां। जिद्दां बीते दिन मोंट्रे पार्क दे विच शख्स वल्लों गोलीबारी करके 11 लोगों का कतल कर दिता सी। हालांकि लोग उस सोक तो ही नहीं उभरे सी कि अज एक होर जिहड़ी कैलीफोर्निया दा हाफ मून बे एरिया हैगा, इह सैन मिटायो काउंटी दे विच पैंदा और सैन फ्रांसिस नजदीक लगता है उत्थे गोलीबारी हुई है। ये एक रूरल एरिया हैगा और जेडे गोलीबारी की है 67 साल जो जाओ चुनली नाम का शख्स है जेड़ा एशियाई मूल का हैगा और वर्क उत्थे मशरूम कैंप मशरूम फार्म है एक
ਜਿੱਥੇ ਇਹਨੇ ਗੋਲੀਬਾਰੀ ਸ਼ੁਰੂ ਕੀਤੀ 2:00 ਤਕਰੀਬਨ 22 ਮਿੰਟ ਦੀ ਇਹ ਅੱਜ ਬਾਅਦ ਦੁਪਹਿਰ ਦੀ ਇਹ ਘਟਨਾ ਸੀਗੀ। ਉਸ ਤੋਂ ਬਾਅਦ ਉੱਥੇ ਜਿਹਦੇ 4 ਲੋਕਾਂ ਦੀ ਮੌਤ ਹੋਈ ਔਰ ਇੱਕ ਗੰਭੀਰ ਜ਼ਖਮੀ ਹੋਇਆ। ਉਸ ਤੋਂ 2 ਜਾਂ 3 ਮੀਲ ਦੂਰ ਇੱਕ ਟਰੱਕਿੰਗ ਫੈਸਿਲਿਟੀ ਹੈ, ਉੱਥੇ ਜਾ ਕੇ ਫਿਰ ਇਹਨੇ ਗੋਲੀਬਾਰੀ ਕੀਤੀ ਜਿੱਥੇ 3 ਲੋਕਾਂ ਦੀ ਮੌਤ ਹੋਈ, ਕੁੱਲ 7 ਲੋਕਾਂ ਦੀ ਮੌਤ ਹੋਈ, ਇੱਕ ਜ਼ਖਮੀ ਹੋਇਆ। ਔਰ ਉਸ ਤੋਂ ਬਾਅਦ ਤਕਰੀਬਨ 4:45 ਦੇ ਆਸ ਪਾਸ ਜਿਹੜਾ ਹਾਫ ਮੂਨ ਬੇ ਏਰੀਏ ਦਾ ਸ਼ੈਰਿਫ ਆਫਿਸ ਦਾ ਸਬ ਸਟੇਸ਼ਨ ਹੈ, ਉਹਦੀ ਪਾਰਕਿੰਗ ਲਾਟ ਦੇ ਵਿੱਚ ਆਪਣੀ ਕਾਰ ਵਿੱਚ ਸੀਗਾ ਜਦੋਂ ਇਹਨੂੰ ਉੱਥੇ ਹਿਰਾਸਤ ਵਿੱਚ ਲਿਆ ਗਿਆ। ਇਸ ਦੇ ਕੋਲੋਂ ਇੱਕ ਸੈਮੀ ਆਟੋਮੈਟਿਕ ਜਿਹੜੀ ਹੈਂਡਗਨ ਵੀ ਬਰਾਮਦ ਹੋਈ ਹੈ। ਜਿਹੜਾ ਫਿਲਹਾਲ ਇਹੀ ਦੱਸਿਆ ਜਾ ਰਿਹਾ ਕਿ ਜਿਹੜੇ ਮਾਰੇ ਗਏ ਨੇ ਸਾਰੇ ਚਾਈਨੀਜ਼ ਮੂਲ ਦੇ ਨੇ, ਔਰ ਇਹ ਵੀ ਸ਼ਖਸ ਜਿਹੜਾ ਏਸ਼ੀਆਈ ਮੂਲ ਦਾ ਹੈ, ਔਰ ਇਹ ਵੀ ਉੱਥੇ ਫਾਰਮ ਵਰਕਰ ਹੀ ਸੀਗਾ, ਫਾਰਮ ਵਰਕਰ ਕਹਿ ਸਕੀਏ ਜਾਂ ਵਰਕਰ ਸੀਗਾ ਉੱਥੇ। ਲੇਕਿਨ ਇਸਨੇ ਗੋਲੀਬਾਰੀ ਕਿਉਂ ਕੀਤੀ ਇਹ ਹਲੇ ਪਤਾ ਨਹੀਂ ਲੱਗਾ, ਲੇਕਿਨ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੈਨ ਮਟਾਇਓ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਵੱਲੋਂ ਗ੍ਰਿਫਤਾਰ ਕੀਤਾ, FBI ਮੌਕੇ ਤੇ ਮੌਜੂਦ ਹੈ, ਜਿਹੜੀ ਪੜਤਾਲ ਕਰ ਰਹੀ ਹੈ, ਇਹਦੇ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਲੇਕਿਨ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ 'ਚ ਸਭ ਤੋਂ ਵੱਡੀ ਗੱਲ ਹੈ ਕਿ ਹਲੇ ਕੈਲੀਫੋਰਨੀਆ ਦੇ ਗਵਰਨਰ ਜਿਹੜੀ ਕੱਲ ਮੌਂਟਰੇ ਪਾਰਕ ਸਿਟੀ ਦੇ ਵਿੱਚ ਜਿਹੜੀ ਸ਼ੂਟਿੰਗ ਹੋਈ ਸੀ ਉਹਦੇ ਵਿਕਟਿਮਸ ਨੂੰ ਮਿਲ ਹੀ ਰਹੇ ਸੀਗੇ, ਕਿਉਂਕਿ ਉਹਨਾਂ ਨੂੰ ਆਹ ਖਬਰ ਜਿਹੜੀ ਅੱਜ ਦੀ ਫਿਰ ਇੱਕ ਹੋਰ ਦਿਲ ਦਹਿਲਾਉਣ ਵਾਲੀ ਖਬਰ ਉਹਨਾਂ ਦੇ ਸਾਹਮਣੇ ਆ ਗਈ। ਉਹਨਾਂ ਨੇ ਜਿਹੜੇ ਮ੍ਰਿਤਕ ਤੇ ਜਿਹੜੇ ਜ਼ਖਮੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਦਾ ਇਜ਼ਹਾਰ ਕੀਤਾ, ਦੁੱਖ ਸਾਂਝਾ ਕੀਤਾ। ਔਰ ਜਿਹੜੇ ਰਾਸ਼ਟਰਪਤੀ ਜੋ ਬਾਈਡਨ ਨੇ ਉਹਨਾਂ ਨੂੰ ਵੀ ਇਸ ਬਾਰੇ ਬਿਓਰਾ ਦਿੱਤਾ ਗਿਆ ਹੈ। ਉਸ ਤੋਂ ਬਾਅਦ ਉਹਨਾਂ ਨੇ ਵੀ ਫੈਡਰਲ ਏਜੰਸੀਆਂ ਨੂੰ ਜਿਹੜਾ ਪੂਰਾ ਸਹਿਯੋਗ ਕਰਨ ਲਈ ਕਿਹਾ ਹੈ, ਹੁਕਮ ਜਾਰੀ ਕੀਤੇ ਨੇ। ਲੇਕਿਨ ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਜਿਹੜੀ ਗੋਲੀਬਾਰੀ ਦੀ ਵਾਰਦਾਤ ਜਿਹੜੀ ਹੋਈ ਹੈ ਉਹ ਆਇਓਵਾ ਜਿਹੜੀ ਸਟੇਟ ਹੈਗੀ ਉੱਥੇ ਹੋਈ ਹੈ। ਉੱਥੇ ਇੱਕ ਸਕੂਲ ਹੈਗਾ ਜਿਹੜਾ ਡੈਸ ਮੋਇਨਸ ਚਾਰਟਰ ਸਕੂਲ ਹੈ, ਉੱਥੇ ਗੋਲੀਬਾਰੀ ਹੋਈ ਹੈ। ਇਹਨੂੰ ਗੈਂਗ ਰਿਲੇਟਡ ਗੋਲੀਬਾਰੀ ਦੇ ਤੌਰ ਤੇ ਵੇਖਿਆ ਜਾ ਰਿਹਾ, ਔਰ ਇੱਥੇ 2 ਸਟੂਡੈਂਟਸ ਦੀ ਮੌਤ ਹੋਈ ਹੈ ਔਰ ਇੱਕ ਜਿਹੜਾ ਸਕੂਲ ਇੰਪਲਾਈ ਉਹ ਜ਼ਖਮੀ ਹੋਇਆ। ਇਸ ਮਾਮਲੇ ਦੇ ਵਿੱਚ ਕੁਝ ਦੂਰ 20 ਮਿੰਟਾਂ ਦੇ ਬਾਅਦ ਤਕਰੀਬਨ ਇੱਕ ਟ੍ਰੈਫਿਕ ਸਟੋਪ ਤੇ ਕਾਰ ਨੂੰ ਰੋਕਿਆ ਗਿਆ, ਜਿਸ ਚੋਂ 3 ਜਿਹੜੇ ਨੌਜਵਾਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਜਿਹੜਾ ਆਇਓਵਾ ਦੇ ਵਿੱਚ ਸਕੂਲ ਸ਼ੂਟਿੰਗ ਹੋਈ ਹੈ ਉਹਦੇ ਵਿੱਚ ਜਿਹੜਾ ਹੈ ਇੱਕ ਜਿਹੜਾ ਸ਼ਖਸ ਹੈ ਉਹਦੇ ਖਿਲਾਫ ਜਿਹੜਾ ਫਸਟ ਡਿਗਰੀ ਮਰਡਰ ਦੇ ਚਾਰਜਸ ਲਾਏ ਗਏ ਨੇ, ਅਟੈਂਪਟ ਟੂ ਮਰਡਰ ਦੇ ਚਾਰਜਸ ਲਾਏ ਗਏ ਨੇ। ਇਸ ਤੋਂ ਬਾਅਦ ਗੈਂਗ ਦੇ ਵਿੱਚ ਪਾਰਟਿਸਪੇਸ਼ਨ ਕਰਨ ਦੇ ਜਿਹੜੇ ਉਸਤੇ ਚਾਰਜਸ ਲੱਗੇ ਨੇ। ਇਸ ਸ਼ਖਸ ਦਾ 18 ਸਾਲ ਦੀ ਉਮਰ ਹੈ ਇਸ ਨੌਜਵਾਨ ਦੀ, ਔਰ ਪ੍ਰੈਸਟਨ ਵਾਲਸ ਕਰਕੇ ਇਹਦੀ ਪਛਾਣ ਹੋਈ ਹੈ। ਸੋ ਇਹ ਗੋਲੀਬਾਰੀ ਦੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਔਰ ਲਗਾਤਾਰ ਜਿਹੜੇ ਗਨ ਕਲਚਰ ਹੈ ਉਹਨੂੰ ਜਿਹੜਾ ਹੈਵੀ ਹਾਵੀ ਨਾ ਹੋਵੇ, ਕਿਉਂਕਿ ਹਾਵੀ ਤਾਂ ਬਹੁਤ ਜ਼ਿਆਦਾ ਹੋ ਚੁੱਕਾ, ਉਹ ਹਾਵੀ ਨਾ ਹੋਵੇ, ਉਸਤੇ ਸਖ਼ਤ ਕਾਨੂੰਨ ਬਣਾਏ ਜਾ ਰਹੇ ਨੇ। ਹਾਲਾਂਕਿ ਕੈਲੀਫੋਰਨੀਆ ਜਿਹੜਾ ਸੂਬਾ ਇੱਕ ਅਜਿਹਾ ਸੂਬਾ ਹੈ ਜਿੱਥੇ ਸਭ ਤੋਂ ਸਖ਼ਤ ਗਨ ਕਾਨੂੰਨ ਨੇ, ਲੇਕਿਨ ਉਹਦੇ ਬਾਵਜੂਦ ਜਦੋਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਉਹ ਬੜਾ ਦਿਲ ਨੂੰ ਦੁੱਖ ਲੱਗਦਾ। ਸ਼ੁਕਰੀਆ ਕੁਮਾਰ ਸੰਦੀਪ ਤਮਾਮ ਜਾਣਕਾਰੀ ਲਈ। ਸੋ ਵਾਕਈ ਹੀ ਬੇਹੱਦ ਦਿਲ ਦਹਿਲਾਉਣ ਵਾਲਾ ਇਹ ਮਾਮਲਾ ਜੋ ਸਾਹਮਣੇ ਆਇਆ ਹੈ ਤੇ ਹੁਣ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅੱਗੇ ਵਧਾਂਗੇ। ਪ੍ਰੈਜ਼ੀਡੈਂਟ ਬਾਈਡਨ ਨੇ ਵਾਈਟ ਹਾਊਸ ਦੇ ਵਿੱਚ ਭਾਵੇਂ ਆਪਣੇ 2 ਸਾਲ ਪੂਰੇ ਕਰ ਲਏ ਨੇ, ਪਰ ਇਸ ਵੇਲੇ ਪ੍ਰੈਜ਼ੀਡੈਂਟ ਬਾਈਡਨ ਨੂੰ ਕਾਫੀ ਕਠਿਨ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦੀ ਡੈਲਾਵੇਅਰ ਸਥਿਤ ਰਿਹਾਇਸ਼ ਤੋਂ 5ਵੀਂ ਵਾਰ ਕਲਾਸੀਫਾਈਡ ਡਾਕੂਮੈਂਟਸ ਮਿਲੇ। US ਹਾਊਸ ਸਪੀਕਰ ਕੈਵਿਨ ਮੈਕਕਾਰਥੀ ਦੇ ਵੱਲੋਂ ਕਰਜ਼ਾ ਸੀਮਾ ਹੱਦ ਵਧਾਉਣ ਤੋਂ ਫਿਲਹਾਲ ਕੀਤੀ ਗਈ ਨਾ, ਅਤੇ ਅਮਰੀਕਾ ਦੇ ਵਿੱਚ ਸਮੂਹਿਕ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ ਇਹ ਵੱਡਾ ਵਾਧਾ ਵੱਡੀਆਂ ਚੁਣੌਤੀਆਂ ਦੇ ਰੂਪ ਦੇ ਵਿੱਚ ਵਾਈਟ ਹਾਊਸ ਦੇ ਸਾਹਮਣੇ ਹੈ। ਵਾਈਟ ਹਾਊਸ ਦੀ ਤਾਜ਼ਾ ਸਥਿਤੀ ਕੀ ਹੈ ਅਤੇ ਬਾਈਡਨ ਪ੍ਰਸ਼ਾਸਨ ਦੇ ਵੱਲੋਂ ਅਜਿਹੀਆਂ ਚੁਣੌਤੀਆਂ ਦੇ ਨਾਲ ਨਜਿੱਠਣ ਦੇ ਲਈ ਕੀ ਕੁਝ ਯਤਨ ਕੀਤੇ ਜਾ ਰਹੇ ਨੇ, ਇਸ ਬਾਰੇ ਪੇਸ਼ ਹੈ ਸਾਡੇ ਸਹਿਯੋਗੀ ਦੀ ਸੁਪਾਲ ਸਿੰਘ ਧਨੋਆ ਦੀ ਵਾਈਟ ਹਾਊਸ ਤੋਂ ਰਿਪੋਰਟ। ਪਰ ਉਸ ਤੋਂ ਪਹਿਲਾਂ ਰੁਕ ਕਰਾਂਗੇ ਇੱਕ ਛੋਟੇ ਜਿਹੇ ਵਕਫੇ ਦਾ, ਜਲਦ ਹਾਜ਼ਰ ਹੋਵਾਂਗੇ। ਬ੍ਰੇਕ ਦਾ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਤਾਂ ਹੁਣ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਖਾਸ ਤੌਰ 'ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 'ਤੇ ਜੋ BBC ਦੀ ਇੱਕ ਡਾਕੂਮੈਂਟਰੀ ਬਣੀ ਸੀ ਉਹ ਵਿਵਾਦਾਂ ਦੇ ਵਿੱਚ ਹੈ। ਪਾਕਿਸਤਾਨੀ ਪੱਤਰਕਾਰ ਦੇ ਵੱਲੋਂ ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਨਿਰ ਪ੍ਰਾਈਸ ਤੋਂ ਇਸ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਜਮਹੂਰੀਅਤ ਦਾ ਹਵਾਲਾ ਦੇ ਕੇ ਪਾਕਿਸਤਾਨੀ ਪੱਤਰਕਾਰ ਦੀ ਪੋਲਤੀ ਬੰਦ ਕਰ ਦਿੱਤੀ ਅਤੇ ਕਿਹਾ ਮੈਂ BBC ਦਸਤਾਵੇਜ਼ੀ ਤੋਂ ਜਾਣੂ ਨਹੀਂ ਹਾਂ। Narendra Modi and how the US has compromised on some of its values. And the BBC just released a documentary on Modi, on how he had butchered. And the report was just released. It was a government report. BBC just released it. It was made by a former secretary, in which he has even mentioned higher number of deaths, higher numbers of women raped. And it was just done right under the nose of Narendra Modi. I had never challenged the strategic interest of the US with India, but I regret the fact that since last 8 years that I've been covering the State Department, I have not seen once an official standing here at UC condemning Narendra Modi himself individually, not just as a prime minister, but individually his act.
And I'm sure the US officials were aware of it as well. I'm not aware of this documentary that you point to, but what I will say broadly is that there are a number of elements that undergird the global strategic partnership that we have with our Indian partners. There are close political ties, there are economic ties, there are exceptionally deep people-to-people ties between the United States and India. But one of those additional elements are the values that we share, the values that are common to American democracy and to Indian democracy. India, of course, is the world's largest democracy. It's a vibrant democracy. And again, we look to everything that ties us together, and we look to reinforce all of those elements that tie us together. ਉਧਰ ਕੈਲੀਫੋਰਨੀਆ ਸੂਬੇ ਦੇ ਮਰੀਰਾ ਸ਼ਹਿਰ ਵਿਖੇ ਕਿਸਾਨ ਭਰਾਵਾਂ ਨੂੰ ਖੇਤੀਬਾੜੀ ਦੇ ਖੇਤਰ ਦੇ ਵਿੱਚ ਨਵੀਆਂ ਤਕਨੀਕਾਂ ਅਤੇ ਨਵੇਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਕਿਸਾਨ ਮੇਲੇ ਦਾ ਪ੍ਰਬੰਧ ਕੀਤਾ ਗਿਆ। ਪੰਜਾਬੀ ਅਮਰੀਕਨ ਗਰੋਰ ਗਰੁੱਪ ਦੇ ਵੱਲੋਂ ਖੇਤੀਬਾੜੀ ਮਹਿਕਮੇ ਦੇ ਸਹਿਯੋਗ ਦੇ ਨਾਲ ਇਸ ਮੇਲੇ ਦਾ ਆਯੋਜਨ ਕੀਤਾ ਗਿਆ। ਖੇਤੀਬਾੜੀ ਮਾਹਿਰਾਂ ਨੇ ਕਿਸਾਨਾਂ ਨੂੰ ਨਵੀਆਂ ਤਕਨੀਕਾਂ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਨਵੇਂ ਉਪਕਰਨ ਵੀ ਪ੍ਰਦਰਸ਼ਿਤ ਕੀਤੇ ਗਏ। ਖੇਤੀਬਾੜੀ ਮੇਲੇ ਦੇ ਬਾਰੇ ਹੋਰ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਕੁਮਾਰ ਸੰਦੀਪ ਨੇ ਮੇਲੇ ਦੇ ਪ੍ਰਬੰਧਕਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ। ਪੱਗ ਵੱਲੋਂ ਹਰ ਸਾਲ ਮੇਲਾ ਲੱਗਦਾ ਜੀ, ਕਿਸੇ ਨਾ ਕਿਸੇ ਸ਼ਹਿਰ ਵਿੱਚ ਕਿਸਾਨੀ ਮੇਲਾ ਹੈ। ਸਰ, ਮਢੇਰੇ 'ਚ ਲੱਗਿਆ, ਐਰ ਕੀ ਖਾਸ ਇਹਦੇ 'ਚ ਹੈਗਾ ਮੇਲੇ 'ਚ? ਸੰਜੀਵ, ਥੈਂਕ ਯੂ। ਪਹਿਲਾਂ ਤਾਂ ਤੇਰਾ, ਤੁਸੀਂ ਹਰ ਮੇਲੇ ਦੇ ਵਿੱਚ ਆਣ ਕੇ ਕਵਰੇਜ ਦਿੰਦੇ ਆ, ਬਹੁਤ ਬਹੁਤ ਧੰਨਵਾਦ ਤੇਰਾ ਅਤੇ PTC TV ਦਾ। ਖਾਸ ਇਸ ਵਾਰੀ ਇਹ ਹੈ ਕਿ ਤੁਸੀਂ ਜਿਸ ਤਰ੍ਹਾਂ ਦੇਖਿਆ ਆ ਕਿ ਇਸ ਵਾਰ ਜਿਹੜੇ ਸਾਡੇ ਜ਼ਿਆਦਾ ਬੂਥ ਆਏ ਨੇ, ਨਵੇਂ ਪ੍ਰੋਡਕਟ ਨੇ, ਨਵੀਂ ਟੈਕਨੋਲੋਜੀ ਆ, ਨਵੀਂ ਇਨਫੋਰਮੇਸ਼ਨ ਆ, ਨਵੇਂ ਰੀਸੋਰਸਿਸ ਹੈਗੇ ਆ, ਉਹਨਾਂ ਨੇ ਇਹਦੇ ਵਿੱਚ ਐਤਕੀ ਸ਼ਿਰਕਤ ਕੀਤੀ ਆ ਅਤੇ ਗਰੋਅਰਸ ਨੂੰ ਨਵੇਂ ਪ੍ਰੋਡਕਟਸ ਬਾਰੇ ਜਾਣਕਾਰੀ ਮਿਲ ਰਹੀ ਆ, ਨਵੀਆਂ ਚੈਲੰਜ ਨੂੰ ਕਿੱਦਾਂ ਹੈਂਡਲ ਕਰਨਾ ਉਹਦੇ ਬਾਰੇ ਜਾਣਕਾਰੀ ਮਿਲ ਰਹੀ ਆ। ਅਤੇ ਇਸ ਸਾਲ ਇਹ ਮੰਡੇਰੇ ਵਿੱਚ, ਕਿਉਂ ਮੰਡੇਰੇ ਦੀ ਸੰਗਤ ਵੀ ਹਰ ਵਾਰ ਪ੍ਰੈਜ਼ਨ ਹੋ ਜਾਂਦੀ ਸੀ ਪਿਛਲੇ ਦੋ ਵਾਰੀ, ਅਤੇ ਸੋਹਣਾ ਲੱਗਦਾ ਕਿ ਨਵੇਂ ਪ੍ਰੋਡਕਟਸ ਇੰਟਰੋਡਿਊਸ ਕੀਤੇ ਆ ਗਰੋਅਰਸ ਨੂੰ। ਥੈਂਕ ਯੂ। ਅੱਛਾ, ਇਹ ਕਿੰਨੇ ਕੁ ਲਾਹੇਮੰਦ ਤੁਸੀਂ ਨਜ਼ਰ ਆ ਮੇਲੇ ਦੇਖਦੇ ਹੋ, ਕਿਉਂਕਿ ਕਿਸਾਨ ਤੁਹਾਨੂੰ ਆ ਕੇ ਮੇਲਿਆਂ 'ਚ ਮਿਲਦੇ ਆ, ਤੁਸੀਂ ਔਰਗਨਾਈਜ਼ਰ ਹੋ? ਹਾਂਜੀ, ਪਹਿਲਾਂ ਤਾਂ ਤੁਹਾਡਾ PTC ਦਾ ਬਹੁਤ ਥੈਂਕ ਯੂ ਤੁਹਾਡਾ, ਤੁਸੀਂ ਇੱਥੇ ਆਉਣ ਦਾ ਸਾਡਾ। ਇਹ ਮੇਲਾ ਜਿਹੜਾ ਵਾ ਲਾਹੇਵੰਦ ਇੰਨਾ ਵਾ ਵੀ ਜਿੰਨੇ ਵੀ ਸਾਡੇ ਪੰਜਾਬੀ ਫਾਰਮਰ ਹੈ, ਖਾਸ ਕਰ ਜਿਹਨਾਂ ਦੇ ਬੈਰੀਅਰ ਲੈਂਗੁਏਜ ਬੈਰੀਅਰ ਹੈ, ਇੰਗਲਿਸ਼ ਦੀ ਲੈਂਗੁਏਜ ਬੈਰੀਅਰ ਆ, ਜਿਹਨਾਂ ਨੂੰ ਫਰਟੀਲਾਈਜ਼ਰ ਕੰਪਨੀਆਂ ਬਾਰੇ ਨਹੀਂ ਪਤਾ, ਜਿਹਨਾਂ ਨੂੰ ਰੈਗੂਲੇਸ਼ਨ ਬਾਰੇ ਨਹੀਂ ਪਤਾ, ਉਹਨਾਂ ਵਾਸਤੇ ਇੱਕ ਇਹ ਕਿਸਮ ਦੀ ਕਲਾਸ ਹੈ, ਉਹ ਇੱਥੋਂ ਸਿੱਖ ਸਕਦੇ ਆ ਇਹਨਾਂ ਲੋਕਾਂ ਤੋਂ। ਕੁਮਾਰ ਸਿੰਘ ਜੀ, PTC ਨਿਊਜ਼, ਮਲੇਰਾ, ਕੈਲੀਫੋਰਨੀਆ। ਅੱਗੇ ਵਧਾਂਗੇ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੇ ਮੰਤਰੀ ਅਗਲੇ 3 ਦਿਨਾਂ ਦੇ ਲਈ ਹੈਮਿਲਟਨ ਦੇ ਵਿੱਚ ਕੈਬਨਿਟ ਰੀਟਰੀਟ ਨੂੰ ਸੰਬੋਧਨ ਕਰ ਰਹੇ ਨੇ। ਇਸ ਦੌਰਾਨ ਸਰਕਾਰ ਦੇ ਵੱਲੋਂ ਸੰਭਾਵੀ ਮੰਦੀ ਅਤੇ ਮਹਿੰਗਾਈ ਦੀ ਮਾਰ ਚੱਲ ਰਹੇ ਕੈਨੇਡੀਅਨ ਦੇ ਲਈ ਰਣਨੀਤੀ ਤਿਆਰ ਕਰਨ ਦੇ ਲਈ ਸੈਸ਼ਨ ਰੱਖਿਆ ਜਾਏਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਨੇ ਐਲਾਨ ਕੀਤਾ ਹੈ ਕਿ ਫੈਡਰਲ ਸਰਕਾਰ ਟੋਰਾਂਟੋ ਆਧਾਰਿਤ ਕੁਆਂਟਮ ਕੰਪਿਊਟਿੰਗ ਕੰਪਨੀ ਦੇ ਸਹਿਯੋਗ ਦੇ ਲਈ $40 million ਦਾ ਨਿਵੇਸ਼ ਕਰਨ ਜਾ ਰਹੀ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ 500 ਤੋਂ ਵੱਧ ਨੌਕਰੀਆਂ ਦੇ ਮੌਕੇ ਪੈਦਾ ਹੋਣਗੇ। We're here at Xanadu, a made in Canada company that is doing world leading quantum computing. They're building the computer of the future. In fact, they just recently achieved something called quantum advantage, with a machine that can compute faster than the fastest smartphone, faster than the fastest supercomputer in the world. For example, if you gave it a specific problem to a classical supercomputer, it might take 9,000 years for them to solve it. The quantum computer can do it in less than a second. That's the kind of computing power that is being generated here that's going to transform the way our world works. But it's really no surprise that Canada's leading on this, and as we're seeing what's special about Xanadu, it's that they're making this technology accessible to people and companies around the world. ਵਿਲਾਗਾ ਛੋਟੇ ਵਕਫੇ ਦਾ ਖਬਰਾਂ ਦਾ ਸਿਲਸਿਲਾ ਜਾਰੀ ਹੈ।